नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। कम बैक एनदर विलॉग। तो अज का विलॉग असी कटते हैं, हल्की हल्की बारिश शुरू हो रही है तो मैं क्या चलो उत्ते जाके विलॉग स्टार्ट करते हैं, नाल तुहानू मौसम का इंजॉय करवाने। तो फिलहाल टाइमिंग तकरीबन हो रही है इस टाइम तकरीबन 9:30 नहीं और मैं यानी कि छत उत्ते आया सी, मैं क्या चलो विलॉग स्टार्ट करने हैं। हर पासे तुसी चेक कर सकते हो, बारिश काफ़ी हुई है, रात भी हुई है, मेरे ख्याल से रात भी काफ़ी बारिश हुई है, बदल गज रहे सी। ते और सामने हवेली है साड़ी, पिछली वीडियो में जो आप कहते थे यार ये छप्पर क्या होता है, तो ये छप्पर वही होता है जिसमें पूरे गांव का ना पानी जाता है गटरों का। फिलहाल ऐसी यानी कि सुबह का टाइम, फिलहाल हम निकलने बाहर कितने इंजॉय भी करवाने लोग जरा ना, वो अज अपलोड किया है, वो काफ़ी फनी बनाया, जरा जाके चेक करना है क्योंकि यह वीडियो मेरा भी लोग कल आएगा। तो फिलहाल जरा कल का भी लोग है वो अज अपलोड किया और अज का भी लोग कल अपलोड कराँगा। बारिश हल्की हल्की लगी हुई है तो अद्धा चाचा साढ़ा की कहने हमसा वो अपनी गड्डी खड़ी करके आ रहा घर चला। हर कोई अपने अपने काम च मसरूफ है। ये अंगूरों की वेल है यार, चेक करो साड़ी तो अंगूरों की वेल छोटी है ना, इन्हों की ए सारी जगह पड़ी हुई है अंगूरों की वेल नाल, ते ओ जामन तक गई है। तो उस तो बाद ना ये अंगूर भी काफ़ी ज़्यादा पेड़ ने, चेक करो यार अंगूर भी काफ़ी ज़्यादा पेड़ ना। तो साढ़े यार ओ यार एक बंदा ना अरे देखा है, इस टाइम डैडी मेरे नाल बैठा है, डैडी उत्थे ही है। यार मैं चला सी बाहर क्योंकि बाइक का टायर पंचर हो गया। अरे कहना क्या चाहते हो? पिछला टायर भी कमजोर है, इन्ना अच्छा नहीं है। तो चला सी तो ना लालड़ी जिन्हों पंजाबी कहते हैं, यह ना उड़ती भी तो उड़ती उड़ती ना दीवार ना वज के थोड़ा डिग पी है, शायद गिली हो गई थी इस वजह नहीं उड़ पा रही इन हूँ पढ़ने बच्चा मेरे ख्याल से। मापे साडा डंगड़ा का ये मझा का बरांडा है। आजा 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 आओ दे माँ प्यो ए फैमिली आ गई है, पता नहीं किधर किधर फूंगिया भैने ने, ये पकड़ा मैंने, ये इसको पकड़ लिया। ना ना डर दिया लागे हूँ लागे बेबी आज छड़ दे, आज मैं छड़ा नु छड़ा छड़ा अरे यार सही है हूँ तो इनू ना हूँ दवाने की गल यार, असल च ना बच्चा नहीं है मेरे ख्याल से, बच्चा नहीं है फुल वड्डी है, ये ना पढ़ गिले हो गए एनू। फिलहाल हूँ इत कि छड़ने जिते आराम ईजी होकर बैठ जाए, एनू एल पर बिठाने क्योंकि यार फायदा कोई नहीं इनू एवं दिया माँ है, तो जे दूसरा पता नहीं लालड़ी है लालर है एनू छड़ने फिलहाल है। चल भी एक सुहाब हासिल कर लिए, फड़े भी आपे आजाद भी आपे करना, तो हो गई है और तो की खान लग पी जा के ओ देखो हूँ मैं याद किते ही जाते ही खान लग पी, पता नहीं उ पे होया सी।
चलो भी ये तो रात की टाइट हवा ही निकल गई है, चलने हैं बाहर तो गाड़ी जाकर तो पेंचर लुआ के आने। यार कुछ देर दरेड़ के लिया थोड़ी हवा बच्चे आई, मैं चलो थोड़ी बिल्कुल नॉर्मल जी आई, मैं चलो तो बह के जाने हूँ। तो फिलहाल हूँ जिन्नी कि पेंचर लुआ के ना तो बाद जाना जरा दुकान तक जैस कैश थोड़ा जहा ना पैसे कटा लिए, खर्चा खत्म हो गया। फिलहाल उसे जाना उतों आ के तो फिर देखनी है कोई होर शुक्र मिलता कोई निकल। ड्राइवर यार यानी कि यदा ना टायर तो खोलिया, फिलहाल पेंचर कोई लब्भा ही नहीं, ये की गल हुई, यह प्रैंक ही हो गया है, पता नहीं यहाँ बच्चे ने वहाँ कट छी थी घर इतने की सीन होया की सीन पार्ट होया, उन्हें बेचारे ने खोलिया पानी लैन गया, हम पानी लैके आंदा तो फिर चेक करता है, अगर निकलता पेंचर तो अगर नहीं निकला चंगी गल है पैसे बच जाएंगे, अगर निकल गया तो फिर पेंचर लवाने पैना। ऐसे लब्भा तो कितने है नहीं क्योंकि हवा तो अजे तक निकली नहीं है, उन्हें सारा चेक किया। पता नहीं लगा बहुत चीज लगी थी यार, की कुछ चीज केल तो नहीं कुछ केल नहीं है कोई टुक टुक लगे थे गड़ाड़ी करनी है फिलहाल वो पवा के फिर हम चलने चलेंगे थोड़ा जहा कम कम करवाने। यानी कि घरों निकलिया हाँ सुबह टाइम ना जो आया सी ना उदू का ना नहा के ना तो फ्रैश हो गए ना तो सो गया सी क्योंकि थकावट बड़ी हो गई सी। तो फिलहाल ए बंदा चौधरी अब्दुल की ना है आवद भाई जो कि साढ़े पिंड अल मशहूर टिकटॉकर, हम चलने इधर देखो यार है ना पिंडा के नज़ारे कमाल दा यार, ए होंदा पिंड दा नज़ारा ते ए साडा छप्पर जिन्हों ਤੁਸੀਂ ਪਹਿਲੇ ਵੱਢੀ ਦੇਖਿਆ ਹੋਵੇ ਕਾਫੀ ਖੂਬਸੂਰਤ ਬਣਿਆ ਹੋਇਆ ਆਦਲ ਸਾਡੇ ਥਾਣੇਦਾਰ ਭਾਈ, ਆਹ ਸਾਡੇ ਥਾਣੇਦਾਰ ਭਾਈ ਨੇ ਇੱਧਰ ਛੋਟਾ ਭਰਾ ਫੁੱਲ ਨਜ਼ਾਰੇ 'ਚ ਬੈਠੇ ਹੋਏ ਨੇ, ਆਹ ਸਾਡੇ ਨਾਲ ਦੇ ਪਿੰਡ ਚੌਧਰੀ ਗੱਡੀ ਲੈ ਕੇ ਫਿਰਦੇ ਬੜਾ ਵਿਹਲੇ ਵਿਹਲੇ ਕਿਉਂਕਿ ਮੁੰਡਿਆਂ ਨੇ ਸਾਨੂੰ ਸੱਦੇ ਪਏ ਸੀ ਉਹ ਤੇ ਗੇਂਦ ਬੋਲਾ ਖੇਡਦੇ ਪਏ, ਕਿੱਥੇ ਗਏ ਨੇ ਸਾਹਮਣੇ ਬੈਠੇ ਹੋਏ ਫੋਨ ਆਇਆ ਦਾ ਸਪੈਸ਼ਲ ਭਾਈ ਨਾ ਅਸੀਂ ਸ਼ੁਕਰ ਮਿਲਿਆ ਲੈਣ ਜਾਣਾ ਸੀ ਕਿਹੜਾ ਕ੍ਰਿਕਟ ਖੇਲਣ ਜਾਣਾ ਸਾਨੂੰ ਕਿਹੜੀ ਜਾਂਦੀ ਖੇਲਣਾ ਫਿਲਹਾਲ ਹੁਣ ਚੱਲਦੇ ਹਾਂ ਉਹ ਦੇਖਿਆ ਤੇ ਕੰਮ ਜਾ ਕਰੋ ਹੈ ਨਾ ਪਿੰਡ ਦਾ ਨਜ਼ਾਰਾ ਇਹਨੂੰ ਕਹਿੰਦੇ ਨੇ ਦੇਸੀ ਮਾਹੌਲ ਉਹ ਅਸਲ ਚ ਬੰਦੇ ਨੂੰ ਠੰਡ ਬੜੀ ਲੱਗਦੀ ਹੈ ਵਾਜਾ ਠੰਡ ਪੈ ਰਹੀ ਹੈ ਯਾਰ ਇਸ ਬੰਦੇ ਕੰਮ ਚੈੱਕ ਕਰੋ ਫਿਲਹਾਲ ਗਰਮੀਆਂ ਦੇ ਮੌਸਮ ਚਾਦਰ ਲਾ ਕੇ ਫਿਰਦਾ ਪਿਆ ਹੁਣ ਅੱਗੇ ਉਹਨਾਂ ਨਾਲ ਜਾ ਕੇ ਬੇਰਾ ਗਰਾਊਂਡ ਮਾਰਨੇ ਆ ਅਤੇ ਗੱਡੀ ਦਾ ਕੰਮ ਕਰਵਾਇਆ ਸੀ ਮੋਟਰਸਾਈਕਲ ਦਾ ਉਸ ਬਾਅਦ ਕਰਵਾ ਕੇ ਵਿਹਲਿਆਂ ਹੋ ਕੇ ਅਤੇ ਆ ਕੇ ਸੋ ਗਿਆ ਸੀ, ਸੋ ਕੇ ਅਤੇ ਹੁਣ ਉੱਠਿਆ ਹਾਂ ਖਾਣਾ ਖਾਧਾ, ਖਾਣਾ ਖਾ ਕੇ ਅਤੇ ਆਏ ਦਾ ਸੀ ਸਾਡੇ ਚਾਂਦ ਭਾਈ ਦਾ ਫੋਨ ਆਇਆ ਸੀ ਕਹਿੰਦੇ ਭਾਈ ਇੱਥੇ ਗੇਂਦ ਬੱਲਾ ਖੇਡਣੇ ਵੀ ਆ ਅਤੇ ਬਾਹਰ ਆਇਓ, ਫਿਲਹਾਲ ਗੇਂਦ ਬੱਲਾ ਚੈੱਕ ਹੋਇਆ ਕਿਹੜਾ ਖੇਡਦੇ ਪੈਣਾ ਬੱਚਿਆਂ ਨਾਲ ਗੇਂਦ ਬੱਲਾ ਖੇਡਦੇ ਪੈਣਾ ਅਤੇ ਮੈਨੂੰ ਫੋਨ ਮਾਰਿਆ ਸਿਰ ਕੀ ਗਏ ਆ ਗਏ ਸ਼ੁਗਰ ਮਿਲਾ ਲਾ ਵੀ ਲਾਗ ਬਣਾਏ, ਮੈਂ ਕਿਹਾ ਚਲੋ ਯਾਰ ਸੋ ਬਿਸਮਿਲ੍ਲਾ ਜਾਂ ਸਾਡੇ ਬੱਗੂ ਭਾਈ ਦੋ ਦੋ ਬੱਚੀਆਂ ਲੈ ਕੇ ਆ ਰਹੇ ਨੇ ਸਾਡੇ ਬੱਗੂ ਭਾਈ ਨੇ, ਹਾਂ ਬਾਬੂ ਦੋਨੇ ਕਿੱਥੇ ਲੈ ਗਏ ਨਾ ਕਿੱਥੇ ਲੈ ਗਏ ਨਾ ਓਏ ਨੂੰ ਪਤਾ ਭਾਈ ਵੀਡੀਓ ਬਣਦੀ ਵੀ ਉਹ ਨਹੀਂ ਬੋਲਦਾ ਪਿਆ, ਆਓ ਆਓ ਬੰਦੇ ਚੈੱਕ ਕਰਦੇ ਪਏ ਤੁਹਾਨੂੰ ਆਹ ਬੰਦੇ ਖਲੋਤੇ ਹੋਏ ਨੇ ਉਹ ਸਾਡੀ ਯਾਨੀ ਕਿ ਇੰਤਜ਼ਾਰ 'ਚ ਨੇ ਸਾਡਾ ਕੈਪਟਨ ਜੀ ਕਦੋਂ ਆਏਗਾ ਸਾਡੇ ਨਾਲ ਵੀਡੀਓ ਬਣਾਏਗਾ ਅਤੇ ਫਿਲਹਾਲ ਚੱਲਦੇ ਹਾਂ ਉੱਥੇ। ਅਸਲ 'ਚ ਨਾ ਸਾਡੇ ਪਿੰਡ ਦੇ ਜਿਹੜੇ ਰਸਤੇ ਹੁੰਦੇ ਨੇ ਨਾ ਕੱਚੇ ਯਾਨੀ ਕਿ ਜੋ ਖੇਤਾਂ ਨੂੰ ਲੱਗਦੇ ਨਾ ਸਾਡੇ ਹੀ ਉਹ ਟੋਟਲੀ ਯਾਨੀ ਕਿ ਜਦੋਂ ਬਾਰਿਸ਼ ਹੁੰਦੀ ਹੈ ਨਾ ਅਤੇ ਕਚਰਾ ਮਤਲਬ ਕਿ ਨਾ ਚਿੱਕੜ ਵਗੈਰਾ ਹੋ ਜਾਂਦਾ, ਦੇਖੋ ਸਾਰੇ ਚਿੱਕੜ ਹੋਏ ਆ ਇਹ ਵੀ ਇੱਧਰ ਅਤੇ ਇਹ ਲੋਕਾਂ ਨੇ ਆਪਣੇ ਗੋਹੇ ਲਾਏ ਦੇ ਨੇ ਜਿਹਨੂੰ ਪੰਜਾਬੀ 'ਚ ਗੋਹੇ ਅਤੇ ਬਲਕਿ ਪਾਥੀਆਂ ਵੀ ਆਖਦੇ ਨੇ, ਲਾਲ ਇਹ ਬੱਚੇ ਖੇਡਦੇ ਬਣਾ ਦੇ ਇਸ 'ਚ ਬੱਚੇ ਦੇ ਵਿੱਚ ਹੀ ਥੋੜ੍ਹੀ ਜਿਹੀ ਵੱਡੇ ਇੱਧਰ ਜ਼ਰਾ ਪਰੀਆਂ ਵਗੈਰਾ ਡਾਲ ਲਈ ਦੇ ਨੇ ਕਿਉਂਕਿ
ਬਾਰਿਸ਼ ਦੀ ਵਜ੍ਹਾ ਤੋਂ ਹੁਣ ਮੌਸਮ ਦੀ ਵਜ੍ਹਾ ਤੋਂ ਆ ਕੇ ਨਾ ਕੰਮ ਰੁਕ ਗਿਆ ਥੋੜ੍ਹਾ ਜਿਹਾ। ਹਾਲ ਹੈ ਹਰ ਪਾਸੇ ਇੰਜੀ ਹੈ, ਸਾਡੀ ਖੁਦ ਆਪਣੀ ਤਕਰੀਬਨ 2 ਕਿੱਲੇ ਵੀ 3 ਕਿੱਲੇ ਕਲੁੱਤੀ ਹੋਈ ਹੈ। ਕਿੱਲਾ ਇੱਕ ਤਕਰੀਬਨ ਵੱਢਦੇ ਪਏ ਸੀ, ਉਹ ਵੱਢੀ ਸੀ ਅਤੇ ਕਿਉਂ ਰਾਤ ਦੀ ਬਾਰਿਸ਼ ਹੋਈ ਉਹਦੀ ਵਜ੍ਹਾ ਤੋਂ ਕੰਮ ਆ ਕੇ ਸਲੋਅ ਹੋ ਗਿਆ। ਅਤੇ ਫਿਲਹਾਲ ਹੁਣ ਦੁਆ ਕਰੋ ਕਿ ਮੌਸਮ ਸਾਫ਼ ਹੈ, ਮੌਸਮ ਅੱਗੇ ਹੁਣ ਫਿਰ ਯਾਨੀ ਕਿ ਬਾਰਿਸ਼ ਵਾਲਾ ਹੀ ਹੋਇਆ ਅਤੇ ਹੁਣ। ਅੱਛਾ ਜੀ, ਇਹ ਬੰਦੇ ਨਾ ਫਿਲਹਾਲ ਜਿਹਨਾਂ ਨੇ ਮੈਨੂੰ ਫੋਨ ਕੀਤਾ, ਭਾਈ ਇੱਧਰ ਆ ਗੇਮ ਵਾਲਾ ਖੇਡੀਏ। ਮੈਂ ਕਿੱਡਾ ਕੁ ਸੀਰੀਅਸ ਮੈਚ ਲਾ ਰਿਹਾ, ਪਜਾਮੇ ਤਾਂ ਟੁੰਗੇ ਦੇ ਨਾ, ਫਾਸਟ ਬਾਲਰ ਅਫਰੀਦੀ ਆ ਰਿਹਾ ਭਾਈ, ਹਵਾ ਹੀ ਵੱਡਾ ਵਾ, ਛੱਕਾ ਮਾਰਿਆ ਬੰਦੇ ਨੇ, ਹੁਣ ਗੇਮ ਡੇਗੀ, ਹੁਣ ਲੈਣ ਕਿਸੇ ਨੀ ਜਾਣੀ। ਆਦਲ ਭਾਈ ਆਏ ਨਾ ਸਾਡੇ ਥਾਣੇਦਾਰ ਐਸ ਐਚ ਓ, ਇਹ ਕਹਿ ਰਹੇ ਨਾ ਕਿ ਇਹ ਸਾਡੇ ਪਿੰਡ ਦੇ ਨਾ ਐਸ ਐਚ ਓ ਨਾ ਥਾਣੇਦਾਰ, ਇਹਨੇ ਵੀ ਨੀ ਜਾਣਾ। ਕੌਣ ਬੱਬੂ ਭਾਈ, ਬਿੱਲਾ ਉਧਰ ਹੈ ਥਾਣੇਦਾਰ ਆਇਆ, ਕੋਈ ਸਲਾਮ ਨਾ ਦੁਆ ਨਾ ਯਾਰ। ਐ ਸੀ ਕ੍ਰਿਕਟ ਖੇਲਣ ਆਈ ਦੀ ਵਾਂ, ਉਹ ਗੇਂਦ ਦੀ ਗੁਹਾੜੀ ਦੀ ਹੈ, ਗੇਂਦ ਉਹ ਲੈਣ ਜਾਂਦਾ ਸੀ। ਮਾੜੇ ਬੱਗੂ ਭਾਈ, ਕਿਹੜੇ ਮਾੜੇ ਬੱਗੂ ਭਾਈ, ਕੌਣ ਇੱਥੇ ਬੱਗੂ? ਓਏ ਪਰੋ, ਚੱਲ ਕੇ ਕਈਆ ਦੇਖੋ, ਇੱਕ ਗੇਂਦ ਦਾ ਦੋ ਦੋ ਬੱਲੇ ਨਾ, ਇੱਕ ਸੱਜਾ ਇੱਕ ਖੱਬਾ, ਇਹ ਕਿਹੜੀ ਕ੍ਰਿਕਟ ਹੈ ਜਿਹੜੀ ਇੱਕ ਸੱਜਾ ਇੱਕ ਖੱਬਾ? ਉਹ ਥਾਣੇਵਾਰ ਥਾਣੇਦਾਰ ਭਾਈ ਨੇ ਗੇਂਦ ਚਲਾ ਦਿੱਤੀ ਹਵਾ 'ਚ, ਜੋ ਕਿ ਕਾਫੀ ਦੂਰ ਪਈ ਹੈ ਜਾ ਕੇ, ਔਰ ਜਿਸਕਾ ਲੱਭਣਾ ਨਾ ਮੁਸ਼ਕਿਲ ਨਹੀਂ ਨਾ ਮੁਮਕਿਨ ਹੈ। ਮੈਂ ਯਾਰ ਤੁਸੀਂ ਦੌੜਾਂ ਲਵਾਉਣੀਆਂ ਨਾ ਬੜੀਆਂ ਪਹਿਲੀ ਚ, ਮੈਂ ਕਿਹਾ ਤੁਸੀਂ ਆਪੇ ਖੇਡੋ। ਲਾਲ ਹੈ ਖੇਡਣ ਲੱਗ ਪਏ ਇਹਦੇ ਨਾਲ, ਜਿਹੜਾ ਬਾਲਿੰਗ ਚੈੱਕ ਕਰੀ, ਜਿਹੜਾ ਬੰਦਾ ਗੇਂਦ ਘਟਾਉਣ ਆਇਆ ਨਾ, ਇਹਦੀ ਬਾਲਿੰਗ ਦੇਖਿਓ, ਹੋਏ ਹੋਏ ਹੋਏ, ਆਊਟ ਕਰ ਗਿਆ ਜੀ, ਆਊਟ ਕਰ ਗਿਆ ਜੀ। ਅਤੇ ਮੌਸਮ ਦਾ ਕਾਫੀ ਅੱਛਾ ਉਹਨੂੰ ਹੋ ਗਿਆ, ਠੰਡਾ ਠੰਡਾ ਹਲਕਾ ਹਲਕਾ, ਔਰ ਯਾਨੀ ਕਿ ਕਾਫੀ ਗਰਮੀ ਵੀ ਹੈ ਸੀ ਫਿਲਹਾਲ, ਮੌਸਮ ਤਾਂ ਹੁਣ ਕਾਫੀ ਠੰਡਾ ਹੋ ਗਿਆ, ਯਾਨੀ ਕਿ ਸਟਾਲਾ ਵਗੈਰਾ ਦੇਖੋ ਇਹ 'ਚ ਪਾਣੀ ਵਗੈਰਾ ਯਾਨੀ ਕਿ ਖਲੋਤਾ ਹੋਇਆ ਬਾਰਿਸ਼ ਦੀ ਵਜ੍ਹਾ ਤੋਂ। ਇਸ ਵਜ੍ਹਾ ਨਾਲ ਸਾਰੇ ਲੋਕ ਨਾ ਜ਼ਰਾ ਕਣਕਾਂ ਗੰਦਮ ਵਗੈਰਾ ਘੱਟ ਹੀ ਹੁਣ ਵੱਢ ਰਹੇ ਹਨ, ਇੱਕ ਦੋ ਦਿਨ ਇਹਨੂੰ ਸੁੱਕਦਿਆਂ ਲੱਗੇਗਾ, ਫਿਰ ਦੀ ਕਟਾਈ ਕਰਨਾ ਸ਼ੁਰੂ ਕਰਨਗੇ, ਕਿਉਂਕਿ ਜਿਹੜੇ ਹੈਡਵੈਸਟਰ ਨਾ ਵਧਾਉਣੀ ਹੁੰਦੀ ਹੈ ਨਾ, ਉਹ ਦੇਖੋ ਨਾ ਹੁਣ ਜਿਸ ਤਰ੍ਹਾਂ ਪਹਿਲੀ ਗਿੱਲੀ ਹੈ ਨਾ, ਇਹਦੇ ਵਿੱਚ ਉਹਨੂੰ ਹੈਡਵੈਸਟਰ ਨਹੀਂ ਵੜ ਸਕਦਾ, ਜੇ ਵੜੇਗਾ ਤਾਂ ਖੁੱਭ ਜਾਏਗਾ, ਇਸ ਵਜ੍ਹਾ ਨਾਲ ਨਹੀਂ ਇੰਨਾ ਵਾੜਦੇ। ਫਿਲਹਾਲ ਹੁਣ ਆਇਆ ਸੀ ਬਾਹਰ ਨੂੰ ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵਲੋਗ ਬਣਾ ਲਈਏ, ਅੱਗੋਂ ਫਿਰ ਯਾਨੀ ਕਿ ਵਲੋਗ ਇੰਨਾ ਨਹੀਂ ਬਣਨਾ। ਫਿਲਹਾਲ ਹੁਣ ਇਹਨਾਂ ਦੇ ਕੰਮ ਚੈੱਕ ਕਰੋ, ਗੇਮ ਬੱਲਾ ਖੇਡਦੇ ਪਏ ਨੇ, ਅਤੇ ਜਗ੍ਹਾ ਤਾਂ ਇਹਨਾਂ ਕੋਲ ਹੈ ਨਹੀਂ ਕਿਉਂਕਿ ਖੇਡਣ ਵਾਸਤੇ, ਹੁਣ ਅੱਗੇ ਉਹ ਭੱਠੇ 'ਤੇ ਜਿੱਥੇ ਕੱਲ ਵੀਡੀਓ ਬਣਾਈ ਸੀ ਉੱਥੇ ਖੇਡਦੇ ਰਹਿੰਦੇ ਸੀ, ਹੁਣ ਉੱਥੇ ਵੀ ਯਾਨੀ ਕਿ ਨਹੀਂ ਇੰਨਾ ਖੇਡਦੇ, ਭੱਜਿਆ ਇਹੀ ਹੈ ਕਿ ਉੱਥੇ ਜ਼ਰਾ ਹੁਣ ਗੰਦਮ ਲਗਾ ਦਿੱਤੀ ਦੀ ਹੈ। ਅਤੇ ਉਹ ਗਈ ਹੈ ਗੇਂਦ, ਪਿੱਛੇ ਕੀਪਰ ਖਲੋਤੇ ਦਾ, ਅਤੇ ਬਸ ਲੱਗਿਆ ਨਾ ਆਪਣੀ ਆਪਣੀ ਮਸਤੀ 'ਚ ਸਾਰੇ ਹੀ। ਫਿਲਹਾਲ ਤੁਸੀਂ ਕਿਹੜਾ ਵਲੋਗ ਇੰਜੋਏ, ਮੈਂ ਲੱਗਾ ਸੀ ਟਿਕਟੋਕ ਦੀ ਵੀਡੀਓ ਬਣਾਉਣ, ਮੈਂ ਕਿਹਾ ਚਲੋ ਕੱਲ੍ਹ ਵੀ ਨਹੀਂ ਸੀ ਇੰਨਾ ਖਾਸ ਰਿਜ਼ਲਟ ਆਇਆ ਵੀਡੀਓ ਦਾ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਸੀ, ਸੂਬਹ 'ਚ ਯਾਨੀ ਕਿ ਥੱਲੇ ਚੱਲ ਗਿਆ ਸੀ, ਉਸ ਤੋਂ ਬਾਅਦ ਨਾ ਫਿਰ ਹੁਣ ਮੈਂ ਕਿਹਾ ਅੱਜ ਬਣਾਉਣਾ ਪਿਆ, ਅੱਜ ਨੈੱਟ ਹੀ ਨਹੀਂ ਚੱਲ ਰਿਹਾ ਇੱਥੇ, ਪਤਾ ਨਹੀਂ ਕੀ ਮੁਸੀਬਤ ਹੈ। ਹੁਣ ਫਿਲਹਾਲ ਕਰਨੇ ਆ ਕੋਸ਼ਿਸ਼ ਅਤੇ ਬਣਾਉਂਦੇ ਹਾਂ ਵੀਡੀਓ, ਅਤੇ ਫਿਰ ਤੁਸੀਂ ਵੀ ਵਲੌਗ ਇੰਜੋਏ ਕਰੋ, ਅਸੀਂ ਬਣਾਉਂਦੇ ਹੁਣ ਦੇਰ ਤੱਕ ਟਿਕਟੋਕ ਵੀਡੀਓ। ਅੱਛਾ ਜੀ, ਗੇਮ ਵਾਲਾ ਖੇਡਦੇ ਪਏ ਨਾ, ਬੜੀ ਲੜਾਈ ਕਰਦੇ ਪਏ ਨਾ, ਬਣਿਆ ਸਾਰਾ ਟੋਟਲ 17 ਰਨ, ਅਤੇ ਰਨ ਤਕਰੀਬਨ ਯਾਨੀ ਕਿ ਕਰਨ ਵਾਲਾ 10 ਹੋ ਗਿਆ, 4 ਆ ਗਿਆ, ਲੱਗੀ ਹੋਈ ਆ ਵਾਮ ਲਾਲ ਬੈਠੇ ਸੀ।
के साथ आज की मजदूरी यही खत्म करते हैं। अगर तुम्हें वीडियो पसंद आई तो लाइक मारो यार। मुझे नहीं पता मुझे 2 मिलियन लाइक्स चाहिए कैसे ना कैसे करके, मुझे चाहिए। इतना झिला मैं कभी नहीं हूंगा अपनी पूरी जिंदगी में जितना इसमें झिला हूं। मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है।